ਸ਼ਾਹਕਾਰ ਬਾਗ ਦੇ ਸਾਰੇ ਦੋਸਤਾਂ ਨੂੰ ਸੈਯਦ ਵਜੀਉਲ ਹਸਨ ਬੁਖਾਰੀ ਦਾ ਸਲਾਮ ਪਹੁੰਚੇ ਜੀ। ਅੱਜ 11 ਰਬੀਉਲ ਅਵਲ ਹੈ ਜੀ, 18 ਅਕਤੂਬਰ ਮੰਡੇ ਰਾਤ ਦੇ ਤਕਰੀਬਨ ਕੋਈ 11 ਦਾ ਵਕਤ ਹੈ। ਮੈਂ ਜ਼ਰਾ ਨਿਕਲਿਆ ਜੀ ਰਾਊਂਡ ਦੇ, ਅਤੇ ਜਿੱਥੇ ਮੈਨੂੰ ਅੱਜ ਐਤਕੀ ਇਹ ਹੋਇਆ ਕਿ ਉਹ ਪਹਾੜੀਆਂ ਜਿਹਨੂੰ ਅਸੀਂ ਕਹਿੰਦੇ ਹਾਂ ਉਹ ਨਹੀਂ ਬਣੀਆਂ, ਨਾ ਹੀ ਰਸਤੇ ਬੰਦ ਹੋਏ ਨੇ, ਇਹ ਸਿਰਫ ਲਾਈਟਿੰਗ ਹੀ ਹੈ। ਅਤੇ ਲਾਈਟਿੰਗ ਜਿਹੜੀ ਹੈ ਉਹ ਕੈਮਰੇ 'ਚ ਇੰਨੀ ਛਿਨੀ ਆਉਂਦੀ, ਇਸ ਵਾਸਤੇ ਮੈਂ ਮੋਬਾਈਲ ਤੋਂ ਬਣਾ ਰਿਹਾ ਵਾਂ, ਅਤੇ ਮੈਂ ਜਿੱਥੇ ਕੋਈ ਦੇਖਾਂਗਾ ਵਿੱਚ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਨਾਲ ਜਗ੍ਹਾ ਦੱਸ ਦਿਆਂਗਾ। ਅਸਲਾਮ ਵਾਲੇਕੁਮ, ਕੀ ਹਾਲ ਜੀ, ਨਾਲ ਠੀਕ ਹੋ? ਅਸਲਾਮ ਵਾਲੇਕੁਮ ਜੀ। ਅਤੇ ਉਹ ਤੁਹਾਨੂੰ ਸਿਰਫ ਇਹ ਕਿ ਅੰਦਾਜ਼ਾ ਹੋ ਜਾਏਗਾ ਰੌਣਕ ਦਾ। ਅਤੇ ਇੱਕ ਹੋਰ ਚੀਜ਼ ਨੰਬਰ 2, ਅਤੇ ਸ਼ੋਰ ਸ਼ਰਾਬਾ ਕਿਸੇ ਜਗ੍ਹਾ ਬਹੁਤ ਜ਼ਿਆਦਾ ਹੁੰਦਾ, ਜਾਂ ਐਸੀ ਰਿਕਾਰਡਿੰਗ ਹੁੰਦੀ ਹੈ ਜਿਹੜੀ ਕਿ ਕਾਪੀਰਾਈਟ 'ਚ ਆਉਂਦੀ ਹੈ, ਉਹ ਫਿਰ ਉਹਦਾ ਸਾਨੂੰ ਕਾਪੀਰਾਈਟ ਸਟ੍ਰਾਈਕ ਆਉਂਦਾ, ਅਤੇ ਉੱਥੇ ਇਹ ਹੋ ਜਾਏਗੀ ਮਿਊਟ, ਜਾਂ ਕੋਈ ਮੈਂ ਮਿਊਜ਼ਿਕ ਦੇਖਾਂਗਾ ਯੂਟਿਊਬ ਤੋਂ ਜਿਹੜਾ ਫ੍ਰੀ ਹੁੰਦਾ ਉਹ ਮੈਂ ਲਗਾ ਦਿਆਂਗਾ। ਲਓ ਜੀ, ਇਹ ਹੋ ਗਏ ਸਾਡੇ ਇਬਤਦਾਈ ਕਲਮਾਤ, ਅਤੇ ਇਹ ਮੈਂ ਆਪਣੇ ਮਹੱਲੇ 'ਚ ਖਲੋਤਾ ਦੱਸਾਂ, ਅਤੇ ਇਹ ਮੈਂ ਤੁਹਾਨੂੰ ਦਿਖਾ ਰਿਹਾ ਲਾਈਟਿੰਗ, ਅਤੇ ਛੋਟੇ ਛੋਟੇ ਬਣਾਵਾਂਗੇ, ਬੁਰਾ ਇੱਕ ਤਾਂ ਬੋਰ ਨਹੀਂ ਹੁੰਦਾ ਬੰਦਾ, ਅਤੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਕੀ ਅੱਜ ਸ਼ਹਿਰ ਦੀ ਸੂਰਤ ਹਾਲ ਹੈ, ਜਾਂ ਕੈਂਟ ਵੀ ਅਗਰ ਗਏ ਤਾਂ। ਲਓ ਜੀ, ਇਹ ਸਾਡਾ ਕਲਿੱਪ ਨੰਬਰ 1 ਸਟਾਰਟ। ਇਸਲਾਮੀਆ ਕਾਲਜ ਰੋਡ, ਜਿੰਨਾ ਇਸਲਾਮੀਆ ਕਾਲਜ ਰੋਡ, ਰਾਈਡਿੰਗ ਕੀਤੀ ਸੀ, ਅਤੇ ਹੁਣ ਤੁਸੀਂ ਨੈਕਸਟ ਹੁਣ ਤੁਹਾਨੂੰ ਫਿਰ ਕੋਈ ਸਿਆਲਕੋਟ ਪਿੰਡ ਐਸੇ ਪਕੜਨੇ ਜੀ ਆਪ
ਲਓ ਜੀ ਟੈਂਟ ਦਾ ਅਸੀਂ ਤੁਹਾਨੂੰ ਰਾਉਂਡ ਲਗਵਾ ਦੂਗਾ, ਹੁਣ ਸ਼ਹਿਰ 'ਚ ਦੇਖਦੇ ਹਾਂ ਕੋਈ ਅਤੇ ਤੁਹਾਨੂੰ ਸਮਝ ਆ ਗਈ ਹੋਏਗੀ ਜੋ ਮਾਹੌਲ ਹੈ। ਇਹੀ ਸਾਡਾ ਮਕਸਦ ਸੀ। ਇਸ ਤਰ੍ਹਾਂ ਹੀ ਆ ਸਾਰੇ ਪਾਸੇ ਲਾਈਟਿੰਗ ਰਸਤਿਆਂ ਦੇ ਵਿੱਚ। ਇਹ ਰਸਤੇ ਵੈਸੇ ਆ ਵੇ ਕਿ ਇਹਨਾਂ ਨੇ ਅੱਛਾ ਕੀਤਾ, ਬੰਦ ਨਹੀਂ ਕੀਤੇ। ਅੱਗੇ ਬਲਾਕ ਘਰ ਖੜ੍ਹਦੇ ਨੇ, ਉਹ ਫਿਰ ਬੜਾ ਮਸਲਾ ਪੈਂਦਾ। ਇਹ ਸ਼ਾਇਦ ਇੰਤਜ਼ਾਮੀਆ ਜਿਹੜੀ ਹੈ ਸਿਆਲਕੋਟ ਦੀ, ਉਹਨਾਂ ਨੇ ਸ਼ਾਇਦ ਇਹਨਾਂ ਨੂੰ ਹਦਾਇਤ ਕੀਤੀ ਹੋਏ। ਲਓ ਜੀ ਦੇਖਦੇ ਹਾਂ ਇਨਸ਼ਾ ਅੱਲਾਹ। ਇਹ ਸਿਆਲਕੋਟ ਕਿਲ੍ਹੇ ਦੇ ਉੱਤੇ ਬਹਿੰਦੀ ਇਹ ਮਸ਼ਰਕੀ ਹਿੱਸਾ ਸਿਆਲਕੋਟ ਕਿਲ੍ਹਾ। ਇਹ ਚੂੰਕਿ ਬਸ ਰੋਸ਼ਨੀ ਨਜ਼ਰ ਆਉਣਗੀਆਂ, ਐਤਕੀ ਨਿਸਬਤਨ ਰੌਣਕ ਘੱਟ ਹੈ। ਇੱਕ ਤਾਂ ਬਾਜ਼ਾਰਾਂ ਦੇ ਵਿੱਚ ਰਸਤੇ ਨਹੀਂ ਉਹਨਾਂ ਨੇ ਬੰਦ ਕਰਨ ਦਿੱਤੇ, ਦੂਸਰਾ ਉਹ ਜਿਹੜਾ ਇੱਕ ਰਵਾਇਤ ਸੀ ਉਹ ਪਹਾੜੀਆਂ ਬੱਚੇ ਬਣਾਉਂਦੇ ਸਨ, ਉਹ ਨਹੀਂ ਹੁਣ ਨਜ਼ਰ ਆਉਂਦੀਆਂ। ਅਤੇ ਬਹਰਹਾਲ ਜੀ ਇੱਕ ਦੋ ਜਗ੍ਹਾ ਜਾਂਦੇ ਦੇਖਦੇ ਹਾਂ, ਅਤੇ ਫਿਰ ਬਾਕੀ ਐਨਰਜੀ ਕੱਲ੍ਹ ਵਾਸਤੇ ਸੇਵ ਕਰਨੇ ਆ। ਕੱਲ੍ਹ ਤੁਹਾਨੂੰ ਫਿਰ ਰੈਲੀ ਅਗਰ ਜ਼ਿੰਦਗੀ ਹੋਈ ਤਾਂ ਤੁਹਾਨੂੰ ਦਿਖਾ ਦਿਆਂਗੇ। ਸਿਆਲਕੋਟ ਕਿਲ੍ਹਾ, ਸਿਆਲਕੋਟ ਫੋਰਟ ਦੀ ਇੱਕ ਵੀਡੀਓ ਦਿਨ ਦੇ ਟਾਈਮ ਮੈਂ ਬਣਾਈ ਸੀ। ਇਹ ਤੁਸੀਂ ਅਗਰ ਸਾਡੀ ਵੀਡੀਓ ਲਿਸਟ 'ਚ ਦੇਖੋ ਤੁਸੀਂ ਦੇਖ ਸਕਦੇ ਹੋ। ਇੱਕ ਤਾਰੀਖੀ ਜਗ੍ਹਾ ਜੀ ਆ, ਪੌਣਾ ਇੱਕ ਹੋ ਗਿਆ ਜਿਹੜਾ। ਕਸ਼ਮੀਰੀ ਮਹੱਲਾ ਕਿਆ ਮਾਲ, ਕਿੱਡਾ ਅੱਛਾ ਉਹਨਾਂ ਨੇ ਸਜਾਇਆ ਹੋਇਆ ਜੀ। ਲੇਡੀ ਐਂਡਰਸਨ ਰੋਡ, ਇਹ ਜਨਾਬ ਅਲਾਮਾ ਇਕਬਾਲ ਸਾਹਿਬ, ਇਹ ਅਸਲ ਵਿੱਚ ਅਲਾਮਾ ਇਕਬਾਲ ਹਾਊਸ ਇੱਥੋਂ ਨਜ਼ਦੀਕ ਹੈ, ਇਸ ਵਾਸਤੇ ਇਸ ਜਗ੍ਹਾ 'ਤੇ ਇਹਨਾਂ ਨੇ ਲਗਾਇਆ ਜੀ। ਇਹ ਸਿੱਧੀ ਸੜਕ ਜਾ ਕੇ ਰਾਈਟ ਹੈਂਡ ਹੁੰਦੀ ਹੈ ਅਤੇ ਇਕਬਾਲ ਰੋਡ ਸ਼ੁਰੂ ਹੋ ਜਾਂਦਾ। ਸਿਆਲਕੋਟ ਸਵੀਟਸ ਐਂਡ ਬੇਕਰਸ ਨੇ ਜੀ ਮੇਰੇ ਸਾਹਮਣੇ। ਸਰਕੂਲਰ ਰੋਡ ਚੌਕ ਇਸਲਾਮਾਬਾਦ